ਚਾਵਲਾਂ 'ਚ ਪਾਉਂਦੇ ਨੇ। ਬਾਈਟ ਤੇ ਕ੍ਰਮਸ ਲਗਾ ਰਹੇ ਹੈ ਵੀਰ ਜੀ 1 ਬਾਈਟ ਇਹ ਚਾਹ ਦੇ ਨਾਲ ਇਹਨਾਂ ਇਹ ਪਿੰਕ ਚਾਹ ਦੇ ਨਾਲ ਆਉਣ ਦੇ ਇਹਨਾਂ ਨੇ ਕੱਢਦੇ ਨੇ ਆਵਾਮ ਨੇ ਚ ਇਹਨਾਂ ਦੇ ਚੰਗਿਆੜੇ। ਵੀਰ ਜੀ ਇਹ ਚਿਕਨ ਹੈਗਾ, ਇਹਦੇ 'ਚ ਲਸਣ, ਅਦਰਕ, ਗ੍ਰੀਨ ਮਿਰਚ ਤੇ ਪਿਆਜ਼ ਗ੍ਰਾਈਂਡ ਕੀਤਾ ਹੈ। ਹੁਣ ਮਸਾਲਾ ਲਾਓ ਜੀ ਸਭ ਲਾਲ ਮਿਰਚ ਪੀਸਿਆ ਮਸਾਲਾ, ਫੂਡ ਕਲਰ, ब्लैक पेपर, पीसी हुई नमक,